अस्सलाम वालेकुम, सत श्री अकाल, प्रणाम। अज एक नवी स्टोरी दे नाल तुहाडे दोस्तां दी खिदमत च हाज़र होए हां। इन्हां बजुर्गां दा चढ़दे पंजाब च पिंड सी भरियाली वाला शहर धर्मकोट, ते अज असीं इन्हां नाल 1947 दी वंड दीआं गल्लां करांगे। इन्हां नूं पुछांगे किस तरह उत्थे इन्हां दा रहन सहन सी। ते दोस्तो, तुहानूं सारे दोस्तां नूं, वीरां नूं गुजारिश है, बेनती है कि साडे चैनल नूं सबसक्राइब जरूर करो, तो वीडियो नूं लाइक करो, तो कमेंट बॉक्स के दस्या जरूर कि कितों कितों लोग साडे नाल जुड़े हुए हैं, ताकि साडी हौसला अफजाई हो सके। तो आओ हुण गल करने आ बजुर्गों नाल 1947 तो पहलां दी। अस्सलाम वालेकुम जी। वालेकुम सलाम। ਬਾਬਾ ਜੀ, ਨਾਂ ਕੀ ਤੁਹਾਡਾ? ਸਾਹਿਬ ਮੰਮੇ ਸਾਹਿਬ। ਅਤੇ ਤੁਹਾਡੇ ਵਾਲਾ ਸਾਹਿਬ ਦਾ ਕੀ ਨਾਂ? ਸ਼ੇਰ ਮੰਮੇ। ਦਾਦਾ ਜੀ ਦਾ ਵੀ ਨਾਂ ਯਾਦ ਹੈ? ਦਾਦਾ ਯਾਦ ਹੈ, ਮੁਕਮ ਮੁਕਮ। ਜਦੋਂ ਉਜਾੜੇ ਪਏ ਨੇ, ਕਿੰਨੀ ਕੁ ਉਮਰ ਸੀ? 13 ਸਾਲ ਸੀ ਮੇਰਾ। 13-14 ਸਾਲ ਉਮਰ ਸੀ, ਠੀਕ ਹੈ। ਅਤੇ ਪਿੱਛੇ ਪਿੰਡ ਕਿਹੜਾ ਸੀ ਤੁਹਾਡਾ? ਪਰੇਲੀ ਵਾਲਾ। ਪਰੇਲੀ ਵਾਲਾ, ਹਾਂ। ਉਹਨੂੰ ਕਿਹੜਾ ਸ਼ਹਿਰ ਲੱਗਦਾ ਸੀ? ਧਰਮਕੋਟ ਉਹ ਸ਼ਹਿਰ ਸੀ। ਅਤੇ ਜਿਹੜਾ ਉਹ ਪਿੰਡ ਸੀ ਤੁਹਾਡਾ, ਉਹਦੇ ਆਲੇ ਦੁਆਲੇ ਜਿਹੜੇ ਪਿੰਡ ਸਨ, ਉਹਨਾਂ ਦੇ ਵੀ ਕੋਈ ਨਾਂ ਯਾਦ ਨੇ? ਦੱਸੋ ਹਾਂ, ਕੀ ਨਾਂ ਸਨ? ਨਿਹਾਣੀ, ਸ਼ੇਰੇ ਵਾਲਾ, ਬੱਗੇ, ਪਿਪਲੀ। ਪਿਪਲੀ, ਠੀਕ। ਕੀ ਨਾਂ ਸੀ? ਪਰੇਲੀਆ। ਪਰੇਲੀਆ, ਉਹਦੇ ਵਿੱਚ ਕਿਹੜੀਆਂ ਕਿਹੜੀਆਂ ਕੌਮਾਂ ਰਹਿੰਦੀਆਂ ਸੀ? ਬਰਾਦਰੀਆਂ ਕਿਹੜੀਆਂ ਕਿਹੜੀਆਂ ਰਹਿੰਦੀਆਂ ਸੀ? ਉਹਦੇ ਕੇਕਾ, ਢੋਲੇ, ਆਪਣੇ ਕਾਕੜ, ਨਿਆਣੀ। ਅਤੇ ਤੁਹਾਡੀ ਕਿਹੜੀ ਕੌਮ ਹੈ? ਧੌਲੇ ਜੱਟ। ਧੌਲੇ ਜੱਟ, ਉੱਥੇ ਆਪਣਾ ਕਾਰੋਬਾਰ ਕੀ ਸੀ? ਕਾਰੋਬਾਰ ਵਾਹੀ ਦਾ। ਵਾਹੀ ਜੁੱਤੀ ਦਾ? ਜ਼ਮੀਨ ਆਪਣੀ ਸੀ? ਕਿੰਨਾ ਰਕਬਾ ਸੀ ਉੱਥੇ? ਉਹਦਾ ਰਕਬਾ ਦਾ 30 ਕਿੱਲੇ। 30 ਕਿੱਲੇ, ਅਤੇ ਉਹ ਵੰਡਿਆ ਗਿਆ ਆਪਣੇ ਭਰਾਵਾਂ ਨੇ। ਅੱਛਾ। ਸਾਡੇ ਕੋਲ ਹੈਗਾ 6 ਕਿੱਲੇ, ਉਹ ਭਰਾਵਾਂ ਵੰਡ ਲਿਆ ਨਾ। ਅਤੇ ਜਦੋਂ ਇਹ ਉਜਾੜੇ ਪਏ ਨੇ, ਤੁਹਾਨੂੰ ਕਿਸ ਤਰ੍ਹਾਂ ਪਤਾ ਲੱਗਿਆ ਵੀ ਇਹ ਪਿੰਡ ਛੱਡਣਾ ਪਏਗਾ? ਸਾਨੂੰ ਜਿਹੜਾ ਬਾਬਾ ਕਰਮਾ ਵਾਲਾ ਸੀ ਨਾ, ਹਾਂਜੀ ਹਾਂਜੀ, ਕਰਮਾ ਵਾਲੇ ਬਾਬੇ, ਹਾਂਜੀ, ਉਹ ਬੜੇ ਬਜ਼ੁਰਗ ਨੇ, ਹਾਂਜੀ, ਸਾਨੂੰ ਪਹਿਲਾਂ ਪਤਾ ਲੱਗਿਆ ਵੀ ਆਲੇ ਪੈ ਜਾਣੇ। ਅੱਛਾ। ਖਬਰਾਂ ਹੋਣ ਲੱਗ ਪਈਆਂ ਨਾ, ਆਇਆ ਨਹੀਂ ਹੋਣਾ। ਅੱਛਾ, ਤੁਹਾਨੂੰ ਇਹ ਵੀ ਪਹਿਲਾਂ ਹੀ ਪਤਾ ਲੱਗ ਗਿਆ ਸੀ ਕਿ ਵੀ ਆਪਾਂ ਨੂੰ ਲਹਿੰਦੇ ਨੂੰ ਜਾਣਾ ਪੈਣਾ, ਅਤੇ ਜਿਹੜੇ ਸਿੱਖ ਨੇ ਉਹਨਾਂ ਨੂੰ ਚੜ੍ਹਦੇ ਨੂੰ ਆਉਣਾ ਪੈਣਾ, ਠੀਕ। ਅਤੇ ਜਦੋਂ ਫਿਰ ਤੁਸੀਂ ਉੱਥੋਂ ਪਿੰਡੋਂ ਨਿਕਲੇ ਜੇ, ਤੁਸੀਂ ਆਪਣੇ ਆਪ ਹੀ ਪਿੰਡ 'ਚੋਂ ਨਿਕਲ ਪਏ ਸੀ ਜਾਂ ਤੁਹਾਨੂੰ ਮਸਲਾਂ ਵੀ ਕਿਸੇ ਨੇ ਉੱਥੋਂ ਉਠਾਇਆ ਸੀ? ਜਿਹੜੇ ਬਾਬੇ ਕਰਮ ਵਾਲਾ ਪਿੰਡ, ਕਰਮੂ ਵਾਲਾ, ਕਰਮੂ ਵਾਲਾ, ਉਹਨਾਂ ਸਾਨੂੰ 5-7 ਪਿੰਡ ਹੋ ਗਏ, ਪਤਾ ਲੱਗਿਆ ਨਾ ਉਜਾੜੇ ਪੈਣ ਲੱਗੇ ਆ, ਉੱਥੇ ਇਕੱਠੇ ਹੋ ਗਏ। ਕਿਹੜੇ ਪਿੰਡ 'ਚ ਇਕੱਠੇ ਹੋਏ ਸਰ? ਕਰਮੂ ਵਾਲੇ। ਕਰਮੂ ਵਾਲੇ ਉਹ ਇਕੱਠੇ ਹੋ ਗਏ ਨਹੀਂ ਜਦੋਂ, ਅਤੇ ਮੇਰਾ ਨਾਨਾ ਜਿਹੜਾ ਹੈ ਨਾ, ਆਪਣਾ ਨਾਨੀ ਦੇ ਨਾਨਾ, ਉਹਦੇ ਜਿਹੜੇ ਨਾਨਕੇ ਮਾਪੇ, ਬਾਬਾ ਸਿਕੰਦਰ ਸਿੰਘ ਦਾ ਨਾਂ, ਅਤੇ ਬੜੇ ਉੱਥੇ ਪਰਿਵਾਰ ਸੀ, ਉਹ ਝੋਟ ਗਏ ਸੀ। ਉਹਨਾਂ ਨੇ ਜਿਹੜੇ ਘੇਰਾ ਪਾ ਲਿਆ ਕਰਮੂ ਵਾਲੇ ਆਣ ਕੇ। ਉਹ ਘੇਰਾ ਸਿੱਖਾਂ ਨੇ ਪਾਇਆ ਸੀ? ਸਿੱਖਾਂ ਨੇ ਪਾ ਲਿਆ। ਅੱਛਾ। ਮਾਰੋ ਮਾਰ ਹੋਈ ਜਾਂਦੀ ਸੀ, ਹਾਂ ਹਾਂ, ਉਹ ਰਾਜ ਸਿੱਖਾਂ ਨੇ ਕਤਲ ਕਰਤਾ ਤੇਰੇ ਨਾਨੇ ਨੂੰ? ਆਹੋ। ਜੋ ਰਾਜ ਸਿੱਖਾਂ ਨੇ ਕਤਲ ਕਰ ਦੇਣਾ, ਅਤੇ ਸਾਡੇ ਨਾਨਕੇ ਪਿੱਛੇ, ਮੇਰੀ ਮਾਂ ਦੇ ਨਾਨਕੇ, ਉਹ ਆਖਣ ਲੱਗੇ
बदमाश बड़े उच्चे लम्मे बहुत बड़े। उन्हें कहा प्यो का बैठ लेना, प्यो का बैठ लेना तो दिन युवा से। अच्छा तुम ये दसो भी जो तुम करमू वाले सारे कट्ठे हो गए उतो फिर थोड़ा जरा का तीन पिंड से पगालियां वज दियाँ पगालियां सिखा दियाँ। अच्छा अच्छा कट्ठा ही। अच्छा तीन तीन पगालियां खड़ी पता लग जो आज उन्हें कहता भी हूँ अपना द्वार लगता वो कहने उन्हें कहा जमा पढ़ना मुसलमाना ने उठे चलिए वो पे पिंडा ने पिंड कट्ठे हो गए ना तो उन्हें हमला किया पे। ए, ओ करमू वाले पिंड ते हमला किया सी। अच्छा रेंदे हे बरकां जा साडे पिंड बरके सी नानके नानके उधर पिंड भी बरके से बरकां दा पिंड भी सी कोई। अच्छा अच्छा सारा ही देखो जो अने का बाहर नहीं निकलना बादल का बाहर नहीं आया जे। अच्छा पिंडो बाहर नहीं निकलना ते मोया ये रो रहा हूं। पापा मारनी पैंदी रोड़ी वरने वो लार जोड़ रहे निशान ना होने सुखा एक ही गल है एक मिनट ही पै गई चार्ज पे मिनट सुखाई नाल भी उन्हें गया तो मूह लच्छर लैके बाबे आने को आ गए बाबा को आ गए उन्हें बाबा जी मन तो अपनी हो गई है गंडा सिंह वो अपनी हद है ते हम तुम चंकी करो ना पर तुरे ना उतो तो पिंड पिंड कट्ठे तुरे हो बाबा का मुहावरा तुरे आता ऐसे दिन चंद कसूर आ गए। अच्छा ये तुम दसो भी जो करमू वाला से करमू वाले तुरे थे ना पिंड कट्ठे तुसी वैसे करमू वाले जे तो जेड़ा तुड़ा काफला सी वो करमू वाले तो किड़े पासे तुरया सी मैं दसदा ना वो तुले है नो तुर के ना ते असी अपना हुआ वो तो सोवे पर पंजा दा मैंने से गए तो चार क मील फिरोजपुर फिरोजपुर वो है से मैं पिंड में ना सोनी हाँ सोनी सरदार खान पिंड का मालिक। अच्छा उन्हें जो नंगे आते थे उन्हें फैरनी शुरू कर दी जो फैरनी शुरू कर दी ना तो असि थां पर थां थां छड़ के ना अज निशान ना ए, गंडा सिंह तो पिछे ही सी राह दे विच आंदे तुहाडे फायरिंग होगी उत्थे भी तुहाडा नुकसान नुकसून तो बचत होगी बचत होगी जदों से गां तुरे ना थे तुरे आए ते कतलेआम बड़ी हुई पई होवे राह च बड़ी मुसलमान मारे पे। तो बने जा वो टाइम ना ला जावे वहां फिर अपने मुसलमान दिया बच्चे हैं दो बड़े सोनी लगे वो खच के लग गई मैं लगी सब वो तो ही आदमी जो पिंडा पिंडा थी पिंडा सेम हेड थी चार मील वो तो सर के ना सेम मैन हेड पिंडा सिंह तो असी रातों रात पहला काफला बाद में आया कसूर कसूर असी कसूर बह गए आ जो कसूर बह गए ना तो फिर दुकाना जमरे बजे थां पर थां जिंदे आखन लगे देखो खान पीन जंदरे भरने असी भुख लगी हो बड़ी जंदरे भरने कोई गुड़ कड्डे कोई कुछ कड्डिया कोई कुछ कड्डिया जिमें टकरिया वो असी खाधा पीता गए जो खाधा पीते ना हर गल चाक इतने इतने साड़ी पुरानी रिश्तेदारी है
ਆ ਗਿੱਲਾਂ ਚ ਜਿਹੜਾ 34 ਐਸਪੀ ਵਜਦਾ ਹੈ ਗਿੱਲਾਂ ਜੀ ਆ ਅੱਛਾ ਤੁਸੀਂ ਹੁਣ ਇਹ ਗੱਲ ਕੀਤੀ ਵੀ ਪੁਰਾਣੀ ਰਿਸ਼ਤੇਦਾਰੀ ਇਹ ਜਿਹੜਾ ਗਿੱਲਾਂ ਚੱਕ ਕੇ ਹਾਂ ਇਹ ਪੁਰਾਣਾ ਹੀ ਪਿੰਡ ਇੱਥੇ ਪੁਰਾਣਾ ਪਿੰਡ ਠੀਕ ਇੱਥੇ ਸਾਡੀਆਂ ਰਿਸ਼ਤੇ ਬਹੁਤ ਲੈ ਜਾਂਦੇ ਸੀ ਪਹਿਲੇ ਦੇ ਠੀਕ ਠੀਕ ਅਸੀਂ ਵੀ ਉੱਥੇ ਤੁਰ ਪਏ ਵੀ ਉਹਨਾਂ ਪਾ ਪਿੰਡ ਪਾ ਲਈਏ ਉਹ ਪਿੰਡ ਭਾਗਦੇ ਭਾਗਦੇ ਨਾ ਇੱਕ ਪਿੰਡ ਸੀ ਖਰਾ ਸੋਫੇ ਨਾਲ ਹੀ ਉਹਨੂੰ ਬਾਰਾਂ ਬਰਬਾਦ ਉਹ ਪਿੰਡ ਹੀ ਗਏ ਮੁੰਡੇ ਰਲ ਕੇ ਨੌਜਵਾਨ 8-10 ਜਣੇ ਵੀ ਪਿੰਡ ਦੇਖ ਜਾਈਏ ਉੱਥੇ ਘਰ ਮੈਂ ਸਮਾਨਾ ਦੇਖੋ ਉਹ ਪਿੰਡ ਹੀ ਸਾਰਾ ਸਿੱਖਾਂ ਦਾ ਉਹਨੇ ਕਿਹਾ ਬਾਬਾ ਇਸਲੇ 12 ਬਦਮਾਸ਼ ਭੱਜੇ ਆ ਇਹ ਪਿੰਡ ਚੋਂ ਫਿਰ ਤੁਹਾਨੂੰ ਖਤਰਾ ਇਹ ਖਤਰਾ ਉਹ ਕਹਿੰਦੇ ਪਹਿਲਾਂ ਪਹਿਲਾਂ ਛੱਡ ਕੇ ਨਾ ਅਸਲੇ ਪਾਕ ਪਤਨਾ ਆ ਗਏ ਪਾਕ ਪਤਨਾ ਆ ਗਏ ਗੱਡੀ ਛੱਡ ਕੇ ਪਾਕ ਪਹਿਲਾਂ ਫਿਰ ਗਿੱਲਾਂ ਜਾ ਆ ਗਏ ਜਦੋਂ ਗਿੱਲਾਂ ਆਇਆ ਪਤਾ ਨਹੀਂ ਪੁੱਛਿਆ ਨਾ ਕਿੱਥੋਂ ਆਏ ਤੁਸੀਂ ਅਸੀਂ ਕਿਹਾ ਮੇਰੇ ਕਹਿੰਦੇ ਉਹ ਕਰਮੂ ਆਇਓ ਉਹਨੇ ਕਿਹਾ ਆ ਜਾਓ ਬਹਿ ਜਾਓ ਰੋਕੋ ਭਾਜੀ ਰੋਟੀ ਪਕਾਉਣੀ ਆ ਅਤੇ ਉੱਥੇ ਸੜ ਕੇ ਨਾ ਅਸੀਂ ਹੋਰ ਪਿੰਡ ਦਾ ਬੁਝਿਆ ਕੋਈ ਭੈਣ ਕਹਿ ਲੈ ਵੀ ਛੱਬੀ ਚੱਕ ਛੱਬੀ ਚੱਕ ਛੱਬੀ ਚੱਕ ਆ ਛੱਬੀ ਚੱਕ ਛੱਬੀ ਚੱਕ ਇਹ ਗਾਈਆਂ ਪੀੜੀਆਂ ਇਹ ਤਾਂ ਆਖਣ ਲੱਗੀ ਵੀ ਆਪਣੀ ਇਹ ਚਲੀ ਵੀ ਜਾਏ ਇਹ ਸਾਰਾ ਪਿੰਡ ਸੀ ਨੂੰ ਇਹ ਨਿਕਲੀਆਂ ਗਾਈਆਂ ਹੋਰ ਲੱਭੀ ਆ ਕੋਈ ਉਹ ਲੱਭੇ ਲੱਭੇ ਅਸੀਂ ਵੀ 50 ਜਾ ਗਏ ਇੱਥੇ ਸਾਡੇ ਪਸੰਦ ਆ ਗਿਆ ਜਗ੍ਹਾ ਮਾੜਾ ਮਹੀਨਾ ਸੀ ਇੱਥੇ ਆ ਕੇ ਬਹਿ ਗਏ ਕੋਈ ਇਸ ਮਾਣ ਕੇ ਖਿਲਰ ਗਏ ਕੋਈ ਨਾ ਜਾ ਵੜਿਆ ਤੀਹ ਛੱਕ 'ਚ ਕੋਈ ਵੜਿਆ ਜਾ ਵੜਿਆ ਬਵੰਜਾ 'ਚ ਕੋਈ ਲੈ ਗਿਆ ਸੀ ਇੱਥੇ ਤੁਸੀਂ ਕਿਹੜਾ ਸੀ ਨਾ ਪਿਛਲਾ ਸ਼ਹਿਰ ਤਹਿਸੀਲ ਕਿਹੜੀ ਲੱਗਦੀ ਸੀ ਤੁਹਾਨੂੰ ਜੀਰਾ ਤਹਿਸੀਲ ਜੀਰਾ ਲੱਗਦੀ ਸੀ ਅਤੇ ਜ਼ਿਲ੍ਹਾ ਫਿਰੋਜ਼ਪੁਰ ਜ਼ਿਲ੍ਹਾ ਫਿਰੋਜ਼ਪੁਰ ਠੀਕ ਥਾਣਾ ਧਰਮਕੋਟ ਥਾਣਾ ਧਰਮਕੋਟ ਧਰਮਕੋਟ ਤਹਿਸੀਲ ਇੱਕ ਤਹਿਸੀਲ ਗੋਗੇ ਦੀ ਗੋਗੇ ਵਾਲੇ ਦੀ ਅੱਛਾ ਅਤੇ ਜਿਹੜਾ ਉਹ ਆਪਣਾ ਤੁਸੀਂ ਪਿੰਡ ਦੱਸਿਆ ਪਿਛਾਂ ਅਤੇ ਉਹਦੇ ਆਸੇ ਪਾਸੇ ਜਿਹੜੇ ਪਿੰਡ ਸਨ ਉਹ ਸਿੱਖਾਂ ਦੇ ਸਨ ਕਿ ਮੁਸਲਮਾਨਾਂ ਦੇ ਸਨ ਸਾਰੇ ਪਿੰਡ ਮੁਸਲਮਾਨਾਂ ਦੇ ਸਨ ਉੱਥੇ ਕੋਈ ਸਿੱਖ ਨਾਲ ਕਿਸੇ ਨਾਲ ਕੋਈ ਤੁਹਾਡਾ ਭਾਈਚਾਰਾ ਹੋਵੇ ਕੋਈ ਨਹੀਂ ਸੀ ਦਰਿਆ ਦਾ ਸਾਡੇ ਦਰਿਆ ਦੇ ਉੱਥੇ ਸੀ ਅਸੀਂ ਅੱਛਾ ਸਾਡੇ ਪਿੰਡ ਹਾਂ ਹਾਂ ਉਹ ਸਾਰੇ ਮੁਸਲਮਾਨਾਂ ਨੇ ਠੀਕ ਠੀਕ ਸਾਡੇ ਦਰਿਆ ਦਾ ਅਸੀਂ ਦਰਿਆ ਦੇ ਉੱਥੇ ਬੈਠੇ ਸੀ ਸਾਡਾ ਪਿੰਡ ਢਹਿ ਗਿਆ ਸੀ ਬਹੁਤ ਤੁਹਾਡਾ ਦਰਿਆ ਨੇ ਢਾ ਕੇ ਅਤੇ ਅਸੀਂ ਖੂਹਾਂ 'ਚ ਕੱਢ ਲਏ ਪਿਛਾ ਹਟਾਈ ਹੈ ਮਾਂ ਸਮਾਨ ਪੜ ਪੜ ਕੇ ਪਹਿਲੇ ਰੋਜ਼ੇ ਢਾ ਲੱਗੀ ਅਤੇ ਆਖਰੀ ਰੋਜ਼ੇ 'ਤੇ ਨਾ ਸਾਡਾ ਪਿੰਡ ਸਾਫ਼ ਹੋ ਗਿਆ ਬੜ ਬੜ ਦਰਿਆ ਨੇ ਸੁੱਟੀ ਮੀਂਹ ਇੱਥੋਂ ਪਾਰਟੀ ਉਹ ਜਾ ਵੀ ਇੱਥੋਂ ਪਾਰਟੀ ਉਹ ਜਾ ਵੀ ਤੁਸੀਂ ਜਦੋਂ ਇੱਧਰ ਆਏ ਜੇ ਉਸ ਤੋਂ ਪਿੱਛੇ ਆਪਦਾ ਪਿੰਡ ਵੇਖਣ ਗਿਆ ਜੇ ਕੋਈ ਤੁਹਾਡਾ ਬਜ਼ੁਰਗ ਗਿਆ ਹੋਵੇ ਪਛਾੜ ਕੇ ਗਿਆ ਹੀ ਨਹੀਂ ਉੱਥੋਂ ਕੋਈ ਦੁਬਾਰਾ ਤੁਹਾਡੇ ਬੰਦਾ ਇੱਧਰ ਆ ਕੇ ਮੱਥੇ ਲੱਗਿਆ ਹੋਵੇ ਸਿੱਖ ਆਏ ਸੀ ਆਪਣੇ ਪਿਆਜ ਅੱਛਾ ਸਿੱਖ ਆਏ ਪਿਆਜ ਪੰਜਾਹ ਆਹ 50 ਐਸ ਪੀ ਜਿਹੜਾ 50 ਐਸ ਪੀ ਹੈ ਬਹੁਤ ਚਲੋ ਗਿਆ ਬਾਬਾ ਨੂੰ ਆਏ ਨੂੰ ਉਹ ਚੱਲਿਆ 5-7 ਦਿਨ ਸਾਡੇ ਕੋਲ ਰੋਟੀ ਆਪਣੇ ਹਲਾਲ ਖਾਣਾ ਲਿਆ ਅੱਛਾ ਉਹ ਜਿਹੜਾ ਸਿੱਖ ਸੀ ਉਹ ਵੀ 47 ਤੋਂ ਪਹਿਲੇ ਇੱਥੇ 50 'ਚ ਰਹਿ ਜਾਂਦੇ ਸਨ ਜਿਹੜਾ ਆਇਆ ਸੀ ਠੀਕ ਠੀਕ ਇਹ ਜਿਹੜਾ 50 ਪਿੰਡ ਇਹ 47 ਤੋਂ ਪਹਿਲੇ ਸਿੱਖਾਂ ਦਾ ਸੀ 50 ਐਸ ਪੀ ਇਹਦੇ ਘਰ 5-6 ਸਿਰਫ ਮੁਸਲਮਾਨਾਂ ਦੇ ਅਤੇ ਬਾਕੀ ਸਿੱਖ ਹੀ ਸਿੱਖ ਸੀ ਹੁਣ ਸਿੱਖ ਸੀ ਨਾ ਉਹ ਵੀ ਪਿਛੋਂ ਜਿਹੜੇ ਫਿਰੋਜ਼ ਪਸ਼ੂ ਆਏ ਸੀ ਉਹਨੇ ਪਹਿਲਾਂ ਰਕਬਾ ਮਿਲ ਗਿਆ ਸੀ ਭਰਾ ਬ੍ਰਾਹਮੀ ਨੇ ਸਾਡੇ ਇੱਥੇ ਪਿੰਡ ਨਾ ਬਾਬਾ ਇੱਕ ਸ਼ਾਹ ਚੱਕ ਹੈ ਅਤੇ ਬੜਾ 46 ਹੈ 47 ਹੈ ਇਹ ਸਾਰੇ ਪਿੰਡ ਕੋਈ ਦੁਨੀਆ ਪਰ ਜਾ ਬੜਿਆ ਇਹ ਸਾਰੇ ਸਾਰੇ ਮੁਰੰਬੇ ਇਹ ਬਾਬਾ ਜਿਹੜੇ ਤੁਹਾਡੇ ਆਉਣ ਤੋਂ ਪਹਿਲੇ ਮੁਸਲਮਾਨ ਇੱਥੇ ਬੈਠੇ ਸਨ ਹੁਣ ਬੈਠੇ ਨੇ ਇੱਥੇ